आम तौर पर जो हम साढ़े समाज के एक चीज़ बना दी गई सभ्याचार की है जी, नचना गाना कुदना तो गाने गाना गीत गाना भंगड़े पाने सोच दे विचों एक जिहड़ियां असीं गालां कढ़दे हां मावां भैणां दीआं धीआं भैणां दीआं गालां कढ़दे हां इह वी सभ्याचार है। पर इहनूं किते किसे ने शायद नहीं लिखिआ, मैं तां नहीं किते पढ़िआ। जे असीं इस गल की शिकायत करते हैं कि यार ये मतलब औरतों के कपड़ों की गल करते हैं या होर असीं गल करते हैं हथियारों की गल करते हैं नशे की गल करते हैं, यह सभ्याचार की नहीं सिरजा, यह सभ्याचार सिरजा पूंजीवादी सिस्टम घर परिवार एक वधिया रोल अदा कर रहा। जो तो वधिया रोल अदा कर रहा है तो उस सभ्याचार को अपना लो, जो नहीं वधिया रोल अदा कर रहा तो उसको छोड़ दो। तर्कशील टीवी वेख रहे दोस्तों नमस्कार, आज मैं आप फिर विचार चर्चा करते हैं एक होर मुद्दे के उत्ते। कल परसों भी मेरी एक वीडियो आई सी बलात्कार के संबंध में, और वह बलात्कार का जो है रेप का मसला है जो कुछ वापर रहा साढ़े समाज में बहुत लंबा चौड़ी गलबात हैगी। चलो छोटी 20-25 मिनट के मैं शॉर्ट ज गल करने की कोशिश की है, दसी हैगी है, तो वह दूजा पार्ट भी मैं लेके आऊँगा। प्लस एक नाल मैं अज होर नव पार्ट शुरू कर रहा है, वह है साडा सभ्याचार। तो यही भी अज की गल के ही मुकम्मल नहीं होना, यह भी अपने एक दो पार्ट होर बनाने पैने के लेके आऊँगा मैं लेकर। जोड़ा वो बलात्कार के मसले के मैं पाया है वो मैं थोड़े दोस्तों तो उम्मीद करता है कि तुम अपने वध तो वध विचार दो ताकि उन्होंने सीध लेके आप कुछ होर अगे मैं थोड़ा वधिया दस सकाँ। तो अज वाली जी वीडियो हैगी है ये भी असं वो तो वो विचार देने है। सभ्याचार की है? सभ्याचार सभ्या सभ्या मतलब बहुत वधिया, चार मतलब उच विचरन का ढंग, उच किवें विचरदे आ सभ्या वधिया दे विच किवें विचरदे आ, पर सभ्याचार दे विच उह सारा कुछ ही आ जाता है। आम तौर पर जिहड़े हुण साढ़े समाज दे विच एक चीज़ बना दी गई सभ्याचार की है जी, नचना गाना कुदना तो गाने गाना गीत गाना ठीक है भंगड़े पाने, ये बिल्कुल ठीक है, ये साढ़े सभ्याचार का ही अंग है। पर सभ्याचार दे विच हर वो गल आउंदी है रीति रिवाज मेले तिथ त्यौहार ते साड़ी बोलचाल, ये सब तो जिहड़ी महत्वपूर्ण है वो साड़ी बोलचाल, वो साडा सभ्याचार का हिस्सा है। ये साड़ी बोलचाल किहो जी है, कोई भी मतलब क्योंकि आप जो आप गल करते हैं भारत की हिंदुस्तान की भी ये बहुत कुछ अड्डो अड्डी लोग मजहबों में बंडे हुए हैं, अड्डो अड्डी स्टेटा के अड्डो अड्डी बोली है, अड्डो अड्डी उन्होंने सभ्याचार है, अड्डो अड्डी उन्होंने मतलब कम है ठीक है, कोई किस तरह मना कोई किस तरह करता कोई किस तरह करता है, वो सारा ही टोटल जोड़ा है सभ्याचार होता है। पंजाबियों का सभ्याचार, हिंदी लोगों का सभ्याचार, मराठी लोगों का सभ्याचार, तमिल लोगों का सभ्याचार, वो अपने अनुसार जरा सारा कुछ करते हैं। तो सारी चीज़ ही सभ्याचार के आती है। पर इतने होया कि है कि इतने साढ़े लोगों ने मतलब जोड़ा सीगा उन्होंने गाउन बजाउन नू गाणियां नू गीतां नू ठीक है तो भंगड़ियां नू सभ्याचार दे नाल जोड़ दिता। दोस्तों ये सभ्याचार नहीं है, सभ्याचार दे विच एक बहुत बड़ा विशाल दायरा पिया है। साड़ी बोली जिहड़ी हैगी है साड़ी भाषा जिहड़ी हैगी है वह भी सभ्याचार दे दायरे च आउंदी है। आ हुण मैं बोल रहा मैं वीडियो बना रहा किस एंगल तो बोल रहा किहड़ी भाषा च बोल रहा किहे जिहे मैं शब्द वरत रहा जिहड़े शब्द ने ये जिहड़े शब्द मैं वरत रहा ये भी एक सभ्याचार है।
ਤੇ ਇਸ ਤੋਂ ਅਗਾਂਹ ਮੈਂ ਤੈਨੂੰ ਹੋਰ ਦੱਸ ਦੇਵਾਂ ਕਿ ਬਾਕੀ ਸਾਰਾ ਕੁਛ ਤਾਂ ਸੱਭਿਆਚਾਰ ਦੇ ਵਿੱਚ ਅਡੋਪਟ ਕਰ ਲਿਆ, ਉਹਨੂੰ ਕਰ ਲਿਆ ਵੀ ਆਹ ਸੱਭਿਆਚਾਰ ਹੈ ਸਾਡਾ ਜੀ, ਆਹ ਪਹਿਰਾਵਾ ਸਾਡਾ ਸੱਭਿਆਚਾਰ, ਅਸੀਂ ਕਿਸੇ ਜਿਹੇ ਕੱਪੜੇ ਪਾਉਂਦੇ ਹਾਂ ਇਹ ਸਾਡਾ ਸੱਭਿਆਚਾਰ ਹੈ, ਕਿਸੇ ਜਿਹਾ ਅਸੀਂ ਮਤਲਬ ਕੋਈ ਮੇਲੇ ਅਤੇ ਤਿਉਹਾਰ ਮਨਾਉਣੇ ਸਾਡਾ ਸੱਭਿਆਚਾਰ ਹੈ, ਕਿਸੇ ਅਸੀਂ ਗਾਣੇ ਗਾਉਣੇ ਸਾਡਾ ਸੱਭਿਆਚਾਰ ਹੈ। ਪਰ ਇੱਕ ਸੱਭਿਆਚਾਰ ਹੋਰ ਵੀ ਹੈ, ਉਹ ਕੀ ਹੈ? ਸੱਭਿਆਚਾਰ ਦੀ ਮੇਨ ਗੱਲ ਕੀ ਹੈਗੀ ਹੈ? ਉਹ ਸੋਚ, ਅਤੇ ਉਹ ਸੋਚ ਦੇ ਵਿੱਚੋਂ ਇੱਕ ਜਿਹੜੀਆਂ ਅਸੀਂ ਗਾਲਾਂ ਕੱਢਦੇ ਹਾਂ ਮਾਵਾਂ ਭੈਣਾਂ ਦੀਆਂ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਹਾਂ, ਇਹ ਵੀ ਸੱਭਿਆਚਾਰ ਹੈ। ਪਰ ਇਹਨੂੰ ਕਿਤੇ ਕਿਸੇ ਨੇ ਸ਼ਾਇਦ ਨਹੀਂ ਲਿਖਿਆ, ਮੈਂ ਤਾਂ ਨਹੀਂ ਕਿਤੇ ਪੜ੍ਹਿਆ ਹੈਗਾ, ਜੇ ਕਿਸੇ ਨੇ ਲਿਖਿਆ ਹੋਵੇ ਤਾਂ ਜਾਂ ਕਿਸੇ ਨੇ ਪੜ੍ਹਿਆ ਹੋਵੇ ਉਹ ਜ਼ਰੂਰ ਦੱਸਣ ਕਮੈਂਟ ਕਰਕੇ, ਪਰ ਮੈਂ ਨਹੀਂ ਪੜ੍ਹਿਆ ਕਿਤੇ ਵੀ। ਜਿਹੜੀ ਅਸੀਂ ਗਾਲਾਂ ਕੱਢਦੇ ਹਾਂ ਨਾ ਮਾਵਾਂ ਭੈਣਾਂ ਧੀਆਂ ਦੀਆਂ, ਇਹ ਵੀ ਸੱਭਿਆਚਾਰ ਹੈ। ਜੇ ਅਸੀਂ ਕਿਸੇ ਦੇ ਗਲ 'ਚ ਗਲਾਂ ਵਿੱਚ ਹੱਥ ਪਾਉਂਦੇ ਹਾਂ, ਲੜਦੇ ਹਾਂ, ਕੁੱਟਮਾਰ ਕਰਦੇ ਹਾਂ, ਇਹ ਵੀ ਸੱਭਿਆਚਾਰ ਹੈ। ਪਰ ਇਹ ਸੱਭਿਆਚਾਰ ਨੂੰ ਕਿਸੇ ਨੇ ਉਸ ਐਂਗਲ ਤੋਂ ਨਹੀਂ ਲਿਆ, ਉਸ ਦੇ ਵਿੱਚ ਇਹਨੂੰ ਨਹੀਂ ਕੀਤਾ। ਜੇ ਕੀਤਾ ਹੋਵੇ ਮੈਨੂੰ ਨਹੀਂ ਪਤਾ ਕਿਸੇ ਨੇ ਕੀਤਾ ਹੋਊਗਾ, ਪਰ ਮੈਂ ਅੱਜ ਗੱਲ ਕਹਿ ਰਿਹਾ ਗੱਲ ਕਿ ਇਹ ਵੀ ਸਾਡਾ ਸੱਭਿਆਚਾਰ ਹੈ। ਸੱਭਿਆਚਾਰ ਇੱਕ ਕੌਮ ਦਾ, ਇੱਕ ਸਮਾਜ ਦਾ ਉਹ ਸ਼ੀਸ਼ਾ ਹੈ ਕਿ ਉਹਦੇ ਵਿੱਚ ਚੰਗਾ ਕੀ ਵਾਪਰਦਾ ਅਤੇ ਮਾੜਾ ਕੀ ਵਾਪਰਦਾ, ਯਾਨੀ ਚੰਗੇ ਮਾੜੇ ਦਾ ਜਿਹੜਾ ਨਿਚੋੜ ਹੈ ਉਹ ਸੱਭਿਆਚਾਰ ਹੈ। ਹੁਣ ਬਹੁਤ ਸਾਰਾ ਇਹ ਕਰ ਲਿਆ ਆਪਾਂ ਆਮ ਤੌਰ 'ਤੇ ਦੇਖਦੇ ਹਾਂ ਵੀ ਦੇਖੋ ਜੀ ਪੁਰਾਣਾ ਸੱਭਿਆਚਾਰ ਬੜਾ ਹੁੰਦਾ ਸੀ, ਬੜਾ ਵਧੀਆ ਹੁੰਦਾ ਸੀ। ਉਹ ਕੀ ਸੀਗਾ ਵੀ ਮਤਲਬ ਔਰਤਾਂ ਸੀਗੀਆਂ ਪੂਰੇ ਕੱਪੜੇ 'ਚ ਰਹਿੰਦੀਆਂ ਸੀਗੀਆਂ, ਘੱਗਰੇ ਪਾਉਂਦੀਆਂ, ਫੁਲਕਾਰੀਆਂ ਹੁੰਦੀਆਂ, ਬਾਗ ਹੁੰਦੇ, ਠੀਕ ਹੈ, ਜਾਂ ਹੋਰ ਇਹੋ ਜਿਹਾ ਕੁਛ ਉਸ ਸਮੇਂ ਦੇ ਵਿੱਚ ਹੁੰਦਾ, ਉਹ ਬੜਾ ਵਧੀਆ ਸੱਭਿਆਚਾਰ ਸੀਗਾ। ਅਤੇ ਅੱਜ ਦੇ ਇਸ ਸੱਭਿਆਚਾਰ ਦੇ ਵਿੱਚ ਕੀ ਹੈ ਵੀ ਅੱਜ ਤਾਂ ਯਾਰ ਮਤਲਬ ਲੋਕ ਖਾਸ ਕਰਕੇ ਔਰਤਾਂ ਦੇ ਪ੍ਰਤੀ ਗੱਲ ਕੀਤੀ ਜਾਂਦੀ ਕੀ ਹੈ, ਕਿਉਂਕਿ ਗੱਲ ਮੈਂ ਇੱਥੇ ਸੱਭਿਆਚਾਰ ਦੇ ਵਿੱਚ ਵੀ ਅਤੇ ਮੇਰੀ ਪਿਛਲੀ ਵੀਡੀਓ ਦੇ ਜਿਹੜਾ ਰੇਪ ਵਾਲਾ ਮਸਲਾ ਹੈਗਾ ਉਹਦੇ 'ਚ ਇਹ ਗੱਲਾਂ ਦੋਨੇ ਇਕੱਠੀਆਂ ਹੁੰਦੀਆਂ ਨੇ, ਜੁਆਇੰਟ ਹੁੰਦੀਆਂ ਨੇ ਗੱਲਾਂ, ਉਹਨੂੰ ਮੈਂ ਲੈ ਕੇ ਚੱਲੂੰਗਾ ਅੱਗੇ। ਅਤੇ ਇਹ ਜਿਹੜੀਆਂ ਵੀਡੀਓ ਜਿਹੜੀਆਂ ਗੱਲਾਂ ਬਾਤਾਂ ਮੈਂ ਲੜੀਵਾਰ ਅੱਗੇ ਚਲਾਊਂਗਾ, ਪੰਜ ਚਾਰ ਕਿਸ਼ਤਾਂ ਦੇ ਵਿੱਚ ਇਹ ਚੱਲੂਗੀ ਗੱਲ। ਇਹ ਹੁਣ ਕਹਿੰਦੇ ਵੀ ਸਾਡਾ ਜਿਹੜਾ ਬੜਾ ਸੱਭਿਆਚਾਰ ਹੁੰਦਾ ਸੀਗਾ ਕਿ ਉਦੋਂ ਮਤਲਬ ਜਿਹੀਆਂ ਔਰਤਾਂ ਸਰੀਰ ਢੱਕ ਕੇ ਰੱਖਦੀਆਂ ਸੀ ਪੂਰਾ, ਅਤੇ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਕੁੜੀਆਂ ਤਾਂ ਸਕਰਟ ਪਾਉਂਦੀਆਂ ਨੇ ਜਾਂ ਮਤਲਬ ਉਹਨਾਂ ਸਰੀਰ ਜਿਹੜੇ ਹੈਗੇ ਦਿਖਦੇ ਨੇ, ਮਾੜਾ ਸੱਭਿਆਚਾਰ ਆ ਗਿਆ। ਫਿਰ ਅਸੀਂ ਕਹਿੰਦੇ ਵੀ ਬੰਦੂਕਾਂ ਦਾ ਸੱਭਿਆਚਾਰ ਆ ਗਿਆ, ਨਸ਼ਿਆਂ ਦਾ ਸੱਭਿਆਚਾਰ ਆ ਗਿਆ। ਅਸਲ ਦੇ ਵਿੱਚ ਜਿਹੜੇ ਗੀਤ ਨੇ, ਕਵਿਤਾਵਾਂ ਨੇ, ਕਹਾਣੀਆਂ ਨੇ, ਜਾਂ ਜਿਹੜੇ ਲੇਖਕ ਲਿਖਦੇ ਨੇ, ਹੁਣ ਮੈਂ ਖੁਦ ਵੀ ਲਿਖਦਾ, ਮੈਂ ਕਵਿਤਾਵਾਂ ਲਿਖਦਾ, ਔਰ ਮੇਰੀਆਂ ਕਵਿਤਾਵਾਂ ਬਾਰਡਰ ਲੈਵਲ 'ਤੇ ਫੇਮਸ ਨੇ, ਬਾਹਰਲੇ ਦੇਸ਼ਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਵੀ ਛਪਦੀਆਂ ਨੇ, ਇੱਥੋਂ ਦੇ ਅਖਬਾਰਾਂ ਦੇ ਵਿੱਚ ਛਪਦੀਆਂ ਨੇ। ਹੁਣ ਇਹ ਸਮਾਜ ਦਾ ਇੱਕ ਵਰਗ ਹੈ, ਉਸ ਵਰਗ ਦੇ ਵਿੱਚ ਬਹੁਤ ਸਾਰੀ ਕੈਟਾਗਰੀ ਦੇ ਲੋਕ ਨੇ। ਇੱਕ ਉਹ ਲੋਕ ਨੇ ਜਿਹੜੇ ਸਿਰਫ ਇੰਜੋਏ ਕਰਦੇ ਨੇ, ਜਿਹਦੇ ਕੋਲ ਹਥਿਆਰ ਵੀ ਨੇ, ਬੰਦੂਕਾਂ ਵੀ ਨੇ ਅਤੇ ਹੋਰ ਸਾਰਾ ਕੁਛ ਹੈਗਾ, ਬੜੇ ਬੜੇ ਮਤਲਬ ਜਿਹੜੇ ਹੈਗੇ ਉਹ ਪੈਲਸਾਂ ਦੇ ਵਿੱਚ ਜਾਂ ਬੜੇ ਬੜੇ ਉਹ ਮਤਲਬ ਕਲੱਬਾਂ ਦੇ ਵਿੱਚ ਕੁਛ ਸਮਾਜ ਸਿਰਤਾ। ਹਾਲਾਂਕਿ ਉਹ ਜਿਹੜਾ ਇਹ ਜਿਹੜਾ ਹੁਣ ਸੱਭਿਆਚਾਰ ਸਿਰਜਿਆ ਹੈਗਾ, ਆਪਾਂ ਸੱਭਿਆਚਾਰ ਹੀ ਕਹਿ ਲਓ ਇਹਨੂੰ, ਇਹ ਸਿਰਜਿਆ ਹੈਗਾ ਕਿ ਪੂੰਜੀਵਾਦ ਸਿਸਟਮ ਨੇ। ਜੇ ਅਸੀਂ ਇਸ ਗੱਲ ਦੀ ਸ਼ਿਕਾਇਤ ਕਰਦੇ ਹਾਂ ਕਿ ਯਾਰ ਇਹ ਮਤਲਬ ਔਰਤਾਂ ਦੇ ਕੱਪੜਿਆਂ ਦੀ ਗੱਲ ਕਰਦੇ ਹਾਂ ਜਾਂ ਹੋਰ ਅਸੀਂ ਗੱਲ ਕਰਦੇ ਹਾਂ, ਹਥਿਆਰਾਂ ਦੀ ਗੱਲ ਕਰਦੇ ਹਾਂ, ਨਸ਼ਿਆਂ ਦੀ ਗੱਲ ਕਰਦੇ ਹਾਂ, ਇਹ ਸੱਭਿਆਚਾਰ ਕੀ ਨਹੀਂ ਸਿਰਜਿਆ? ਇਹ ਸੱਭਿਆਚਾਰ ਸਿਰਜਿਆ ਪੂੰਜੀਵਾਦੀ ਸਿਸਟਮ ਨੇ। ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਸੀ ਉਦੋਂ ਪੂੰਜੀਵਾਦੀ ਸਿਸਟਮ ਨਹੀਂ ਸੀਗਾ, ਠੀਕ ਹੈ, ਉਦੋਂ ਜਗੀਰੂਦਾਰ ਸਿਸਟਮ ਸੀਗਾ। ਅਤੇ ਉਹ ਜਗੀਰੂਦਾਰ ਸਿਸਟਮ ਦੇ ਵਿੱਚ ਔਰਤਾਂ ਦੀ ਜਿਹੜੀ ਹਾਲਾਤ ਸੀਗੀ ਉਦੋਂ ਵੀ ਇਹੀ ਸੀਗੀ। ਬੇਸ਼ੱਕ ਉਹ ਔਰਤਾਂ ਪੂਰਾ ਤਨ ਢੱਕੀਆਂ ਹੁੰਦੀਆਂ ਸੀਗੀਆਂ, ਪਰ ਉਹਨਾਂ ਦੀ ਹੋਣੀ ਉਦੋਂ ਵੀ ਮਾੜੀ ਸੀ। ਅਤੇ ਅੱਜ ਦੇ ਇਸ ਪੂੰਜੀਵਾਦੀ ਸਿਸਟਮ ਨੇ ਇਸ ਔਰਤ ਨੂੰ ਕਿਸ ਹਾਲਤ ਦੇ ਵਿੱਚ ਪਹੁੰਚਾ ਦਿੱਤਾ, ਮੈਨੂੰ ਇਹ ਸ਼ਬਦ ਬੋਲਣੇ ਵੀ ਔਖੇ ਲੱਗ ਰਹੇ ਨੇ। ਕਿ ਕਿਸੇ ਚੀਜ਼ ਦੀ ਐਡ ਹੈ, ਕਿਸੇ ਕਾਰ ਦੀ ਐਡ ਆ, ਕਿਸੇ ਸਕੂਟਰ ਦੀ ਐਡ ਆ, ਕਿਸੇ ਹੋਰ ਚੀਜ਼ ਦੀ ਐਡ ਹੈਗੀ ਆ, ਉੱਥੇ ਇੱਕ ਲੇਡੀਜ਼ ਇੱਕ ਔਰਤ ਐਡ ਕਰ ਰਹੀ ਹੈ,
ਟਿਕ ਉਹਨੂੰ ਪੂਰਾ ਦਿਖਾਇਆ ਜਾ ਰਿਹਾ ਵੀ ਯਾਰ ਇਹ ਮਤਲਬ ਜਿਹੜਾ ਹੈਗਾ ਉਹਦੇ ਤਨ ਦੇ ਉੱਤੇ ਪੂਰੇ ਕੱਪੜੇ ਨਹੀਂ ਹੈ, ਅੱਧੇ ਅਧੂਰੇ ਕੱਪੜੇ ਹੈ। ਯਾਨੀ ਕਿ ਆਪਾਂ ਇੱਕ ਐਗਜੈਂਪਲ ਮੰਨ ਲੈਂਦੇ, ਇੱਕ ਉਦਾਹਰਣ ਮੰਨ ਲੈਂਦੇ ਹਾਂ ਵੀ ਉਹ ਇੱਕ ਕਾਰ ਦੀ ਐਡ ਕਰ ਰਹੀ ਹੈ ਅਤੇ ਕਾਰ ਦੇ ਕੋਲ ਖੜ੍ਹੀ ਹੈ ਅਤੇ ਉਹਦੇ ਅੱਧੇ ਅਧੂਰੇ ਕੱਪੜੇ ਨੇ। ਯਾਰ ਕਦੇ ਕੀ ਸੋਚਿਆ ਕਿਸੇ ਨੇ ਵੀ ਕੋਈ, ਬਹੁਤ ਸਾਰੀਆਂ ਲੇਡੀਜ਼ ਕਾਰਾਂ ਚਲਾਉਂਦੀਆਂ ਨੇ, ਵਹੀਕਲ ਚਲਾਉਂਦੀਆਂ ਨੇ, ਹੋਰ ਚਲਾਉਂਦੀਆਂ ਨੇ, ਅੱਧੇ ਦੂਰੇ ਕੱਪੜੇ ਪਾ ਕੇ ਵਹੀਕਲ ਚਲਾਉਂਦੀਆਂ ਨੇ। ਜਾਂ ਕੋਈ ਬੰਦਾ ਕੱਛੇ ਬ੍ਰਾਂਡ 'ਚ ਵਹੀਕਲ ਚਲਾਉਂਦਾ ਹੈਗਾ, ਸਫ਼ਰ ਕਰਦਾ ਹੈਗਾ, ਨਹੀਂ ਕਰਦਾ। ਪਰ ਇਹ ਇਸ ਪੂੰਜੀਵਾਦ ਸਿਸਟਮ ਨੇ ਇਹ ਸਾਡੇ ਲੋਕਾਂ ਦੀ ਮਾਨਸਿਕਤਾ ਬਣਾ ਤੀ ਔਰਤ ਦੇ ਪ੍ਰਤੀ। ਗੱਲ ਕਿਸੇ ਪਾਸੇ ਨੂੰ ਹੋਰ ਜਾ ਰਹੀ ਹੈ, ਮਤਲਬ ਕਿਉਂਕਿ ਇਹ ਸੱਭਿਆਚਾਰ ਨੂੰ ਜ਼ਿਆਦਾਤਰ ਉਧਰਲੇ ਪਾਸੇ ਨੂੰ ਲੈ ਕੇ ਦੇਖਿਆ ਜਾਂਦਾ ਹੈਗਾ ਵੀ ਯਾਰ ਸਾਡਾ ਸੱਭਿਆਚਾਰ ਤਾਂ ਐਂ ਹੁੰਦਾ ਸੀਗਾ ਵੀ ਮਤਲਬ ਬਹੁਤ ਜ਼ਿਆਦਾ ਸ਼ਰਮ ਕੀਤੀ ਜਾਂਦੀ ਸੀ, ਢੱਕਿਆ ਜਾਂਦਾ ਸੀਗਾ, ਬਦਨ ਨੂੰ ਢੱਕਿਆ ਜਾਂਦਾ ਸੀਗਾ। ਅੱਜ ਨਿਗੇਜਵਾਦ ਆ ਗਿਆ, ਸਾਰਾ ਕੁਛ ਆ ਗਿਆ, ਇਹ ਲੈ ਕੇ ਕੌਣ ਆਇਆ? ਇਹ ਪੂੰਜੀਵਾਦ। ਫਿਰ ਗਾਂ ਅਸੀਂ ਅੱਗੇ ਕੀ ਕਰ ਰਹੇ ਹਾਂ? ਅਸੀਂ ਵੀ ਅੱਖਾਂ ਮਿਚ ਕੇ ਤੜਾ ਤੜ ਉਹਦੇ ਮਗਰ ਲੱਗ ਗਏ, ਲੋਕ ਸਾਡੇ ਲੋਕ ਵੀ ਲੱਗ ਗਏ ਮਗਰ, ਹੁਣ ਉਹਦੀ ਸ਼ਿਕਾਇਤ ਵੀ ਕਰ ਰਹੇ ਨੇ ਅਤੇ ਉਸ ਗੱਲ ਨੂੰ ਅਪਣਾ ਵੀ ਰਹੇ ਨੇ। ਦੋਸਤੋ ਇੱਦਾਂ ਨਹੀਂ ਚੱਲਣਾ। ਬਾਕੀ ਰਹੇਗੀ ਰੀਤੀ ਰਿਵਾਜ, ਵਿਆਹ ਸ਼ਾਦੀਆਂ, ਲੈਣਾ ਦੇਣਾ, ਹੋਰ ਦਾਜ ਦਹੇਜ, ਇਹ ਸੱਭਿਆਚਾਰ ਨਹੀਂ ਹੈ। ਇਹ ਕਿੱਥੋਂ ਨਿਕਲਿਆ, ਕਿਵੇਂ ਨਿਕਲਿਆ, ਇੱਕ ਵੱਖਰਾ ਵਿਸ਼ਾ, ਮੈਂ ਇੱਕ ਵੱਖਰੀ ਵੀਡੀਓ ਬਣਾ ਕੇ ਪੇਸ਼ ਕਰੂੰਗਾ। ਅਤੇ ਮੈਂ ਇਹ 5-7 ਮਿੰਟ ਦੀ ਵੀਡੀਓ 'ਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸੱਭਿਆਚਾਰ ਜਿਹੜਾ ਹੈਗਾ ਸਾਡਾ, ਹੋਰ ਹਰ ਉਹ ਆਚਾਰ ਵਿਹਾਰ ਇਸ ਸੱਭਿਆਚਾਰ ਦੇ ਵਿੱਚ ਆਉਂਦਾ ਹੈਗਾ ਕਿ ਅਸੀਂ ਕਿਸੇ ਨੂੰ ਕੀ ਕਹਿ ਕੇ ਬੁਲਾਉਂਦੇ ਹਾਂ, ਉਹ ਇਹ ਕਹਿ ਕੇ ਬੁਲਾਉਂਦੇ ਹਾਂ, ਜੀ ਕਹਿ ਕੇ ਬੁਲਾਉਂਦੇ, ਇਹ ਵੀ ਸਾਡਾ ਸੱਭਿਆਚਾਰ ਹੈ। ਅਸੀਂ ਕਿਸੇ ਨੂੰ ਗਾਲ ਕੱਢਦੇ ਹਾਂ, ਕਿਸੇ ਦੇ ਗਲ 'ਚ ਹੱਥ ਪਾਉਂਦੇ ਹਾਂ, ਕਿਸੇ ਨੂੰ ਚੰਗਾ ਮੰਦਾ ਬੋਲਦੇ ਹਾਂ, ਇਹ ਵੀ ਇੱਕ ਸੱਭਿਆਚਾਰ ਦਾ ਹਿੱਸਾ ਹੈ। ਸਿਰਫ ਗਾਉਣਾ ਵਜਾਉਣਾ ਤਾਂ ਗੀਤ ਸੱਭਿਆਚਾਰ ਦਾ ਹਿੱਸਾ ਨਹੀਂ ਹੈ। ਫਿਰ ਕਿਸੇ ਸੱਭਿਆਚਾਰ ਨੂੰ ਨਿੰਦਣਾ ਜਾਂ ਸਲਾਉਣਾ ਇਹ ਕੋਈ ਮੈਟਰ ਨਹੀਂ ਰੱਖਦਾ, ਇਹ ਕੋਈ ਮਾਇਨੇ ਨਹੀਂ ਰੱਖਦਾ ਇਸ ਚੀਜ਼ ਲੈ ਕੇ। ਹੁਣ ਜੇ ਮੰਨ ਲਓ ਮੈਂ ਆਪਣੇ 'ਤੇ ਲੈਂਦਾ ਹੈਗਾ, ਮੈਂ ਕਹਿੰਦਾ ਯਾਰ ਬੜਾ ਮਾੜਾ ਸੱਭਿਆਚਾਰ ਹੈ, ਔਰ ਮੈਨੂੰ ਕਿਸੇ ਨੇ ਕੋਈ ਇਹੋ ਜਿਹੀ ਉਤੇਜਨਾ ਵਾਲੀ ਗੱਲ ਕਹਿਤੀ, ਗੁੱਸੇ ਵਾਲੀ ਗੱਲ ਕਹਿਤੀ, ਮੈਂ ਫੱਟ ਉਹਨੂੰ ਮਾਂ ਦੀ ਜਾਂ ਭੈਣ ਦੀ ਗੱਲ ਕੱਢ ਦੂੰਗਾ, ਤਾਂ ਮੈਂ ਵੀ ਇਹ ਸੱਭਿਆਚਾਰ ਦਾ ਹਿੱਸਾ ਉਹ ਵਰਤ ਰਿਹਾ, ਉਹ ਵੀ ਇੱਕ ਸੱਭਿਆਚਾਰ ਹੈ। ਸੋ ਦੋਸਤੋ, ਜਿਹੜਾ ਕੁਛ ਆਲੇ ਦੁਆਲੇ ਸਾਡੇ ਸਿਰਜਿਆ ਜਾਂਦਾ ਹੈ, ਚਾਹੇ ਉਹ ਸਦੀਆਂ ਪਹਿਲਾਂ ਸਿਰਜਿਆ ਗਿਆ, ਹਜ਼ਾਰਾਂ ਸਾਲ ਪਹਿਲਾਂ ਸਿਰਜਿਆ ਗਿਆ, ਉਦੋਂ ਉਹਨਾਂ ਦੀ ਲੋਕਾਂ ਦੀ ਸਮਝ ਅਨੁਸਾਰ ਜੋ ਕੁਛ ਉਹਨਾਂ ਨੇ ਲੇਖਣ ਕੀਤਾ। ਇੱਕ ਮੈਂ ਹੋਰ ਦੱਸਦਾ ਵੀ ਉਹ ਜਦੋਂ ਜਿਹੜਾ ਆਪਾਂ ਥਿਊਰੀ ਪੜ੍ਹਦੇ ਹੈਗੇ ਹਾਂ ਮਨੁੱਖੀ ਇਹ ਧਰਤੀ ਦੀ, ਧਰਤੀ ਹੋਣ ਦੀ ਥਿਊਰੀ ਪੜ੍ਹਦੇ ਹਾਂ, ਤਾਂ ਕਿਸੇ ਦਾ ਮਨੁੱਖ ਬਿਲਕੁਲ ਹੀ ਐਂ ਫਿਰਦਾ ਹੁੰਦਾ ਸੀਗਾ, ਕੁਛ ਨਹੀਂ ਹੁੰਦਾ ਸੀ ਉਹਦੇ ਲਾਗੇ। ਅਤੇ ਸਭ ਤੋਂ ਪਹਿਲਾਂ ਜਦੋਂ ਮਨੁੱਖ ਨੇ ਸੱਭਿਆਚਾਰ ਸਿਰਜਿਆ, ਉਹ ਸੱਭਿਆਚਾਰ ਦੇ ਵਿੱਚ ਕੀ ਸਿਰਜਿਆ ਉਹਨੇ, ਉਹਨੇ ਸਭ ਤੋਂ ਪਹਿਲਾਂ ਆਪਣਾ ਇਹ ਹਿੱਸਾ ਤਨ ਟਕਿਆ। ਯਾਰ ਆਹ ਜਿਹੜਾ ਹਿੱਸਾ ਨਾ, ਇਹ ਹਿੱਸਾ ਗਲਤ ਹੈ, ਇਹਨੂੰ ਟਕਿਆ, ਫਿਰ ਉਹਨੇ ਆਹ ਹਿੱਸਾ ਟਕਿਆ, ਉਦੋਂ ਬਾਅਦ ਫਿਰ ਅੱਗੇ ਅੱਗੇ ਜਾ ਕੇ ਉਹ ਸੱਭਿਆਚਾਰ ਬਣਦਾ ਗਿਆ, ਉਹ ਲੋੜ ਦੇ ਵਿੱਚੋਂ ਨਿਕਲਦਾ ਗਿਆ। ਸੋ ਇਹ ਜਿਹੜਾ ਸੱਭਿਆਚਾਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਸੱਭਿਆਚਾਰ ਦੇ ਵਿੱਚ ਬਹੁਤ ਕੁਛ ਪਿਆ, ਸਾਡੇ ਰੀਤੀ ਰਿਵਾਜ਼। ਚਲੋ ਉੱਥੇ ਜਿਹੜਾ ਹੁਣ ਜਿਵੇਂ ਵਿਆਹ ਸ਼ਾਦੀ ਦੀ ਗੱਲ ਕਰਦੇ ਹਾਂ, ਵਿਆਹ ਸ਼ਾਦੀ ਸਿੱਠੀਆਂ ਗਾਈਆਂ ਜਾਂਦੀਆਂ ਨੇ, ਹੋਰ ਗਾਏ ਜਾਂਦੇ ਨੇ, ਅਤੇ ਉਹ ਪਹਿਲਾਂ ਬਹੁਤ ਕੁਛ ਹੋਰ ਅਗਾਇਆ ਜਾਂਦਾ ਸੀਗਾ, ਅੱਜ ਕੁਛ ਹੋਰ ਕੀਤਾ ਜਾਂਦਾ ਹੈਗਾ। ਸਮੇਂ ਸਮੇਂ ਦੇ ਨਾਲ ਇਹਦੀ ਤਬਦੀਲੀ ਆਉਂਦੀ ਰਹਿੰਦੀ ਹੈ, ਅਤੇ ਉਹਦੇ ਵਿੱਚ ਲੋਕ ਵਿਰੋਧ ਕਰਨ ਵਾਲੇ ਹੁੰਦੇ ਆ, ਸਪੋਰਟ ਕਰਨ ਵਾਲੇ ਵੀ ਹੁੰਦੇ ਆ। ਤਾਂ ਇਹਦੇ ਵਿੱਚੋਂ ਇੱਕ ਚੀਜ਼ ਨਿਚੋੜ ਇਹ ਸਾਨੂੰ ਨਿਕਲਦਾ, ਇਹ ਸਾਨੂੰ ਚੀਜ਼ ਦੇਖਣੀ ਚਾਹੀਦੀ ਵੀ ਉਹ ਜਿਹੜਾ ਸੱਭਿਆਚਾਰ ਜਿਹੜਾ ਮਨੁੱਖ ਦਾ ਆਚਾਰ ਵਿਹਾਰ ਕਾਰ ਹੈਗਾ ਜਿਹੜਾ ਹੈਗਾ, ਕੀ ਉਹ ਸਾਡੇ ਸਮਾਜ ਲਈ, ਸਾਡੇ ਆਲੇ ਦੁਆਲੇ ਲਈ, ਸਾਡੇ ਲਈ ਜਾਂ ਸਾਡੇ ਘਰ ਪਰਿਵਾਰ ਲਈ ਇੱਕ ਵਧੀਆ ਰੋਲ ਅਦਾ ਕਰ ਰਿਹਾ? ਜੇ ਤਾਂ ਵਧੀਆ ਰੋਲ ਅਦਾ ਕਰ ਰਿਹਾ ਤਾਂ ਉਸ ਸੱਭਿਆਚਾਰ ਨੂੰ ਅਪਣਾ ਲਓ, ਜੇ ਨਹੀਂ ਵਧੀਆ ਰੋਲ ਅਦਾ ਕਰ ਰਿਹਾ
ਤਾਂ ਉਸ ਨੂੰ ਛੱਡ ਦਿਓ, ਉਹਦਾ ਵਿਰੋਧ ਕਰੋ ਅਤੇ ਲੋਕਾਂ ਨੂੰ ਜਾ ਕੇ ਦੱਸੋ ਵੀ ਬਾਈ ਜੀ ਇਹ ਜਿਹੜੀ ਗੱਲਬਾਤ ਹੈਗੀ ਹੈ ਜਾਂ ਸੱਭਿਆਚਾਰ ਦੇ ਨਾਂ ਦੇ ਉੱਤੇ ਆਹ ਕੁਛ ਕੀਤਾ ਜਾ ਰਿਹਾ ਹੈਗਾ, ਇਹ ਮਾੜਾ ਹੈਗਾ। ਪਰ ਹੋ ਕੀ ਰਿਹਾ, ਇਸ ਤੋਂ ਉਲਟ ਹੋ ਰਿਹਾ। ਅਕਸਰ ਅਸੀਂ ਦੇਖਦੇ ਹਾਂ ਕਿ ਮੈਰਿਜ ਹੁੰਦੀ ਹੈ, ਮੁੰਡੇ ਕੁੜੀ ਦਾ ਵਿਆਹ ਹੁੰਦਾ, ਰਿਸ਼ਤੇਦਾਰ ਹੋਰ ਸਾਰੇ ਯਾਰ ਦੋਸਤ ਇਕੱਠੇ ਹੁੰਦੇ ਆ, ਹੁਣ ਇੱਕ ਨਵਾਂ ਸੱਭਿਆਚਾਰ ਸਿਰਜਿਆ ਗਿਆ। ਸੱਭਿਆਚਾਰੀ ਆਪਾਂ ਕਹਿਣਾ ਕੀ ਹੈ, ਆਰਕੈਸਟਰਾ ਦਾ, ਆਰਕੈਸਟਰਾ ਕੁੜੀਆਂ ਉੱਥੇ ਲਾਈਆਂ ਜਾਂਦੀਆਂ ਨੇ, ਲੱਖ ਦੋ ਲੱਖ ਰੁਪਈਆ ਦਿੱਤਾ ਜਾਂਦਾ, ਡੀ ਜੇ ਲਾਇਆ ਜਾਂਦਾ, ਬੜੇ ਬੜੇ ਵੱਡਾ ਲਾਇਆ ਜਾਂਦਾ ਹੈਗਾ, ਫਿਰ ਉਹ ਕੁੜੀਆਂ ਨੱਚਣ ਜਾਂਦੀਆਂ, ਫਿਰ ਉਹ ਕੁੜੀਆਂ ਵਿਚਾਰੀਆਂ ਜਿਹੜੀਆਂ ਹੈਗੀਆਂ ਉਹ ਕਿਹੜੇ ਹਾਲ 'ਚ ਨੱਚਦੀਆਂ, ਕਿਵੇਂ ਨੱਚਦੀਆਂ ਨੇ, ਅਤੇ ਮਤਲਬ ਉੱਥੇ ਫਿਰ ਕੀ ਹੁੰਦਾ ਹੈਗਾ ਵੀ ਮੇਰੇ ਵਰਗੇ ਚਿੱਟੀਆਂ ਦਾੜੀਆਂ ਵਾਲੇ ਲੋਕ, ਬਜ਼ੁਰਗ ਲੋਕ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਯਾਰ ਸੱਭਿਆਚਾਰ ਤਾਂ ਬਹੁਤ ਮਾੜਾ ਹੋ ਗਿਆ, ਸਾਡੇ ਮੌਕੇ ਤਾਂ ਬੜਾ ਵਧੀਆ ਸੱਭਿਆਚਾਰ ਸੀਗਾ, ਸਾਡੇ ਮੌਕੇ ਬੜਾ ਵਧੀਆ ਸੀਗਾ, ਅੱਜ ਸੱਭਿਆਚਾਰ ਮਾੜਾ ਹੋ ਗਿਆ। ਆਹ ਫਿਰ ਮੇਰੇ ਵਰਗੇ ਚਿੱਟੀਆਂ ਦਾੜੀਆਂ ਲੈ ਕੇ ਨਾ ਉਹਨਾਂ ਕੁੜੀਆਂ ਦੇ, ਆਪਦੇ ਧੀਆਂ ਦੀਆਂ ਉਮਰ ਦੀਆਂ ਕੁੜੀਆਂ ਦੇ ਨਾਲ, ਪੋਤੀਆਂ ਦੀਆਂ ਉਮਰ ਦੀਆਂ ਕੁੜੀਆਂ ਦੇ ਨਾਲ, ਅਤੇ ਉਹਦੇ ਲੱਕ 'ਚ ਬਾਹਾਂ ਪਾ ਕੇ, ਉਹਦੇ ਗਲ 'ਚ ਬਾਹਾਂ ਪਾ ਕੇ ਨੱਚਦੇ ਆ, ਸ਼ਰਮ ਦੀ ਗੱਲ ਹੈ ਜੀ। ਫਿਰ ਤੁਹਾਨੂੰ ਕੀ ਅਧਿਕਾਰ ਹੈ ਯਾਰ ਕਹਿਣ ਦਾ ਕਿ ਸੱਭਿਆਚਾਰ ਮਾੜਾ ਹੈਗਾ, ਠੀਕ ਹੈ। ਉਹ ਭਲਿਆ ਮਾਨ ਸਾਹਿਬ ਤੂੰ ਚਿੱਟੀ ਦਾੜੀ ਲੈ ਕੇ ਤਾਂ ਮਤਲਬ ਤੂੰ ਆਪ ਉਹ ਕੰਜਰਖਾਨਾ ਕਰੀ ਜਾਂਦਾ ਉੱਥੇ ਲੈ ਕੇ, ਠੀਕ ਹੈ। ਉਹਨਾਂ ਕੁੜੀਆਂ ਦੀਆਂ, ਉਹਨਾਂ ਬੱਚੀਆਂ ਦੀਆਂ ਕੀ ਮਜਬੂਰੀਆਂ ਨੇ ਯਾਰ, ਇਹ ਕੋਈ ਜਿਹੜਾ ਉੱਥੇ ਜਾ ਕੇ ਇਸ ਤਰ੍ਹਾਂ ਦਾ ਕਰਨਾ, ਉਹਨਾਂ ਲੋਕਾਂ ਦੇ ਸ਼ਬਦ ਸੁਣਨੇ, ਉਹਨਾਂ ਲੋਕਾਂ ਦੇ ਸਰੀਰ ਹੱਥਾਂ ਦੇ ਪਿੰਡੇ ਦੇ ਸਪਰਸ਼ ਕਰਨੇ, ਕਿਸੇ ਔਰਤ ਵਾਸਤੇ ਕੋਈ ਮਾਮੂਲੀ ਗੱਲ ਨਹੀਂ ਹੈ, ਬਹੁਤ ਔਖਾ ਹੈ। ਪਤਾ ਨਹੀਂ ਉਹਨਾਂ ਕੁੜੀਆਂ ਦੀ, ਉਹਨਾਂ ਔਰਤਾਂ ਦੀ ਕੀ ਮਜਬੂਰੀ ਹੈ, ਕਿਹੜੇ ਭੁੱਖ ਦੀ ਢਿੱਡ ਵਾਸਤੇ ਉਹ ਇਸ ਮਜਬੂਰੀ 'ਤੇ ਆ ਕੇ ਸਟੇਜ 'ਤੇ ਜਾ ਕੇ ਨੱਚਦੀਆਂ ਨੇ। ਕੀ ਉਸ ਨੱਚਣ ਤੋਂ ਬਿਨਾਂ, ਉਹ ਚੀਜ਼ ਚਲਾਉਣ ਤੋਂ ਬਿਨਾਂ ਕਿ ਤੁਹਾਡੇ ਮੁੰਡੇ ਦਾ ਵਿਆਹ ਨਹੀਂ ਹੁੰਦਾ, ਫੇਰੇ ਨਹੀਂ ਹੁੰਦੇ, ਆਨੰਦ ਨਹੀਂ ਹੁੰਦੇ, ਕੀ ਨਹੀਂ ਹੁੰਦਾ ਤੁਹਾਡੇ ਲੈ ਕੇ, ਕੀ ਜ਼ਰੂਰੀ ਆ ਉਹ? ਚਲੋ ਜੇ ਤੁਹਾਨੂੰ ਲੱਗਦਾ ਵੀ ਆਪਾਂ ਮਤਲਬ ਉਦੋਂ ਪਹਿਲਾਂ ਜਿਹੜੇ ਸਾਡੇ ਸਮੇਂ ਦੇ ਵਿੱਚ ਖਾੜੇ ਲੱਗਦੇ ਹੁੰਦੇ ਸੀ, ਕਾਹਦੇ ਗਾਉਣ ਵਾਲੇ ਆਉਂਦੇ, ਉਦੋਂ ਬਹੁਤ ਸਾਰੇ ਕਲਾਕਾਰ ਜਿਹੜੇ ਪੁਰਾਣੇ ਕਲਾਕਾਰ ਹੈਗੇ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਉਹ ਸਾਰੇ ਮਤਲਬ ਕਲਾਕਾਰ ਜਿੰਨੇ ਸੀਗੇ ਪੁਰਾਣੇ ਕਲਾਕਾਰ ਸੀਗੇ, ਉਹ ਆਉਂਦੇ ਖਾੜਾ ਬੁਲਾਇਆ ਜਾਂਦਾ ਸਟੇਜ 'ਤੇ ਲੱਗਦੇ, ਉਹਦਾ ਕੜੇ ਗਾਈ ਜਾਂਦੇ, ਅਤੇ ਜਿਹੜੇ ਬਰਾਤੀ ਹੁੰਦੇ ਜਾਂ ਹੋਰ ਲੋਕ ਹੁੰਦੇ ਪਿੰਡ ਵਾਲੇ ਲੋਕ ਹੁੰਦੇ, ਉਹ ਬੈਠੇ ਆਰਾਮ ਨਾਲ ਸੁਣੀ ਜਾਂਦੇ, ਉਹ ਗਾਈ ਜਾਂਦੇ ਸੀ ਸੁਣੀ ਜਾਂਦੇ। ਮੈਂ ਖੁਦ ਜਾਂਦਾ ਰਿਹਾ ਖਾੜਿਆਂ ਦੇ 'ਚ, ਅਸੀਂ ਨਾ ਉਸ ਸਮੇਂ ਦੇ ਉੱਤੇ ਮਤਲਬ 25-30 ਕਿਲੋਮੀਟਰ ਖਾੜਾ ਸੁਣ ਜਾਂਦੇ ਵੀ ਫਲਾਣੇ ਦੇ ਯਾਰ ਵਿਆਹ ਹੈ, ਉੱਥੇ ਖਾੜਾ ਲੱਗੂਗਾ, ਫਲਾਣੇ ਗਾਇਕੇ ਦਾ ਖਾੜਾ ਆਊਗਾ, ਅਤੇ ਸੁਣਾਂਗੇ ਜਾ ਕੇ, ਅਤੇ ਜਾਂਦੇ ਉੱਥੇ ਜਾ ਕੇ, ਉੱਥੇ ਬਈ ਮੰਜੇ ਡਾਹੇ ਹੁੰਦੇ ਜਾਂ ਦਰੀਆਂ ਵਿਛਾਈਆਂ, ਜਿਹੋ ਜਿਹਾ ਉਦੋਂ ਪ੍ਰਬੰਧ ਹੁੰਦਾ ਸੀਗਾ, ਜਾਂ ਕੁਰਸੀਆਂ ਲਾਈਆਂ ਹੁੰਦੀਆਂ, ਜਾ ਕੇ ਬਹਿ ਜਾਂਦੇ ਆਰਾਮ ਨਾਲ, ਉਹ ਆਪਦਾ ਗਾਈਏ ਅਤੇ ਸੁਣੀ ਜਾਂਦੇ। ਪਰ ਹੁਣ ਕੀ ਹੋ ਗਿਆ ਕਿ ਹੁਣ ਮਤਲਬ ਸਟੇਜ ਲੱਗ ਗਿਆ, ਸਟੇਜ 'ਤੇ ਨੱਚਣ ਵਾਲੀਆਂ ਕੁੜੀਆਂ ਆ ਗਈਆਂ ਵਿਚਾਰੀਆਂ, ਜਿਹੜੀਆਂ ਮਜਬੂਰ ਨੇ, ਬੇਬਸ ਨੇ ਉਹ, ਠੀਕ ਹੈ। ਉਸ ਤੋਂ ਬਾਅਦ ਫਿਰ ਅਸੀਂ ਮੇਰੇ ਵਰਗਾ ਲਾ ਕੇ ਨਾ ਦੇਸੀ ਲਾਹਣ ਦਾ ਲੰਡੂ ਜਾਂ ਪੈੱਗ, ਅਤੇ ਫਿਰ ਜਾ ਕੇ ਉੱਥੇ ਲੀਡਰ ਉਹ ਬਣ ਜਾਂਦਾ ਹੈਗਾ, ਠੀਕ। ਅਤੇ ਫਿਰ ਉੱਥੇ ਆਪਦਾ ਜਲੂਸ ਕੱਢਦਾ ਹੈਗਾ, ਨਾ ਉਹਦੀ ਚਿੱਟੀ ਦਾੜੀ ਦੇਖੇ, ਨਾ ਇਹ ਦੇਖੇ ਕਿ ਮੈਂ ਇਹ ਕੀ ਕਰ ਰਿਹਾ ਹੈਗਾ, ਅਤੇ ਜਿਹੜੀਆਂ ਸਾਹਮਣੇ ਬੈਠੀਆਂ ਨੇ, ਮੇਰੀ ਨੂੰਹ ਬੈਠੀ ਹੈ, ਮੇਰੀ ਧੀ ਬੈਠੀ ਹੈ, ਮੇਰੀ ਬੱਚੀ ਬੈਠੀ ਹੈ, ਮੇਰੀ ਕੋਈ ਪੋਤੀ ਬੈਠੀ, ਮੇਰੀ ਕੋਈ ਦੋਹਤੀ ਬੈਠੀ ਹੈ, ਉਸ ਨਹੀਂ ਦੇ ਰਹੇ ਸਾਰੇ ਲੋਕ। ਅਤੇ ਫਿਰ ਇਸ ਚੀਜ਼ ਨੇ ਜਿਹੜਾ ਹੈਗਾ ਉਹਨੂੰ ਸੱਭਿਆਚਾਰ ਦਾ ਨਾਮ ਦਿੰਦੇ, ਸੱਭਿਆਚਾਰ। ਅਤੇ ਜਦੋਂ ਫਿਰ ਉਹ ਜਿਹੜੀ ਲਾਹਣ ਕੀਤੀ ਹੁੰਦੀ ਹੈ ਨਾ, ਫਿਰ ਜਦੋਂ ਉੱਤਰ ਜਾਂਦੀ ਹੈ, ਅਤੇ ਫਿਰ ਆ ਕੇ ਸੋਚਦੇ ਯਾਰ ਇਹ ਤੋਂ ਸਾਡਾ ਸਮਾਜ ਯਾਰ ਬਹੁਤ ਗਰਕ ਵਾਲੇ ਪਾਸੇ ਚਲਾ ਗਿਆ, ਬੇੜਾ ਗਰਕ ਹੋ ਗਿਆ, ਸੱਭਿਆਚਾਰ ਦੇ ਨਾਂ 'ਤੇ ਗੰਦ ਪੈ ਰਿਹਾ, ਸੱਭਿਆਚਾਰ ਦੇ ਫੁੱਲਣਾ ਹੋ ਰਿਹਾ, ਫਿਰ ਗੰਦ ਤਾਂ ਤੂੰ ਆਪ ਆ ਗਿਆ ਸਟੇਜ ਦੇ ਉੱਤੇ। ਇਹ ਚੀਜ਼ ਸਾਨੂੰ ਸੋਚਣੀ ਪੈਣੀ, ਆਪਣੇ ਆਪ ਤੋਂ ਲਾਗੂ ਕਰਨੀ ਪੈਣੀ ਆ। ਦੋਸਤੋ, ਜਿਹੜੀ ਚੀਜ਼ ਤੁਹਾਨੂੰ ਮਾੜੀ ਲੱਗਦੀ ਹੈ, ਇਹ ਮਾੜਾ ਹੋ ਰਿਹਾ, ਤਾਂ ਉਸ ਮਾੜੀ ਚੀਜ਼ ਦਾ ਤੁਸੀਂ ਖੁਦ ਹਿੱਸਾ ਨਾ ਬਣੋ। ਜੇ ਤੁਸੀਂ ਉਸ ਚੀਜ਼ ਦਾ ਖੁਦ ਹਿੱਸਾ ਬਣਦੇ ਹੋ, ਪਰ ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਇਸ ਮਾੜਾ ਕਹਿਣ ਦਾ, ਮਾੜਾ ਤੁਸੀਂ ਵੀ ਕਰ ਰਹੇ ਹੋ, ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਆਪਾਂ ਕੋਈ ਵਧੀਆ ਕੁਛ ਕਰਨਾ ਚਾਹੁੰਦੇ ਹੈਗੇ ਹਾਂ, ਤਾਂ ਵਧੀਆ ਕਰਨ ਵਾਸਤੇ ਪਹਿਲਾਂ ਖੁਦ ਆਪਣੇ ਆਪ ਨੂੰ ਵਧੀਆ ਬਣਾਉਣਾ ਪਊਗਾ। ਸਾਨੂੰ ਉਹਨਾਂ ਬੱਚੀਆਂ ਦੀ, ਸਾਨੂੰ ਉਹਨਾਂ ਔਰਤਾਂ ਦੀ, ਸਾਨੂੰ ਉਹਨਾਂ ਧੀਆਂ ਦੀ ਕਦਰ ਕਰਨੀ ਪਊਗੀ। ਸਾਨੂੰ ਉਹਨਾਂ ਦੀ ਮਜਬੂਰੀ ਸਮਝਣੀ ਪਊਗੀ ਕਿ ਜਿਹੜੀਆਂ ਵਿਚਾਰੀਆਂ ਜਾ ਕੇ ਉਹ ਸਟੇਜ 'ਤੇ ਨੱਚਦੀਆਂ ਨੇ, ਪਤਾ ਨਹੀਂ
ਉਹ ਉਹਦੀ ਮਾਂ ਬਿਮਾਰ ਹੈ, ਪਤਾ ਨਹੀਂ ਉਹਦਾ ਪਿਓ ਬਿਮਾਰ ਹੈ, ਪਤਾ ਨਹੀਂ ਉਹਦਾ ਮਾਂ ਪਿਓ ਹੈ ਹੀ ਨਹੀਂ ਗਾ, ਪਤਾ ਨਹੀਂ ਆਪਦੇ ਭਰਾਵਾਂ ਭੈਣਾਂ ਨੂੰ ਪਾਲਦੀ ਹੈ, ਪਤਾ ਨਹੀਂ ਬੱਚਿਆਂ ਨੂੰ ਪਾਲਦੀ, ਕੀ ਕਰਦੀ, ਪਤਾ ਨਹੀਂ ਕੀ ਮਜਬੂਰੀਆਂ ਨੇ ਉਹਦੀ। ਕਿਉਂਕਿ ਮੈਂ ਤਾਂ ਸਮਝਦਾ, ਮੈਂ ਤਾਂ ਬਹੁਤ ਕੁਛ ਸਟੱਡੀ ਕਰਦਾ ਇਸ ਗੱਲਿਆਂ। ਸੋ ਚਲੋ ਗੱਲ ਬਹੁਤ ਲੰਬੀ ਹੋ ਰਹੀ ਹੈ, ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਹੈਗਾ ਵੀ ਜੇ ਤੁਹਾਨੂੰ ਇਹ ਸੱਭਿਆਚਾਰ ਮਾੜਾ ਲੱਗਦਾ, ਜਿਹੜੇ ਵਿੱਚ ਕੁਛ ਮਾੜਾ ਵਾਪਰ ਰਿਹਾ ਹੈਗਾ, ਇਹ 'ਚ ਨੰਗੇ ਨਾਚ ਹੋ ਰਹੇ ਨੇ, ਨੰਗੀਆਂ ਹੋਰ ਕੁਛ ਹੋ ਰਿਹਾ ਹੈਗਾ, ਇੱਥੇ ਰਫੜਾਂ ਚੱਲਦੇ ਆ, ਤਾਂ ਫਿਰ ਭਾਈ ਸਾਹਿਬ ਤੁਸੀਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ, ਉਸ ਸਟੇਜ 'ਤੇ ਚੜ੍ਹਨ ਤੋਂ ਪਹਿਲਾਂ ਸੋਚੋ। ਅਤੇ ਜੇ ਤੁਸੀਂ ਆਪ ਸਟੇਜ 'ਤੇ ਚੜ੍ਹਦੇ ਹੋ ਤਾਂ ਫਿਰ ਇਹੋ ਜਿਹਾ ਸੱਭਿਆਚਾਰ, ਜਾਂ ਹੋਰ ਆਪਾਂ ਇੱਕ ਹੋਰ ਲੈ ਲਓ ਇਸ ਗੱਲ ਦੇ ਐਂਡ ਦੇ ਵਿੱਚ ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਲੱਚਰ ਗੀਤ ਆ ਗਏ, ਲੱਚਰ ਚੀਜ਼ਾਂ ਆ ਗਈਆਂ, ਇਹ ਕਿਉਂ ਆ ਰਹੇ ਨੇ? ਕਿਉਂਕਿ ਤੁਸੀਂ ਲੋਕ ਇਹਨਾਂ ਨੂੰ ਲਾਈਕ ਕਰਦੇ ਹੋ, ਤੁਸੀਂ ਲੋਕ ਇਹਨਾਂ ਨੂੰ ਸੁਣਦੇ ਹੋ, ਅਤੇ ਜਿਹੜਾ ਕੁਛ ਤੁਸੀਂ ਲੋਕ ਇਹਨਾਂ ਨੂੰ ਲਾਈਕ ਕਰੋਗੇ, ਜਿਹੜਾ ਕੁਛ ਤੁਸੀਂ ਲੋਕ ਸੁਣੋਗੇ, ਉਹੀ ਕੁਛ ਤੁਹਾਡੇ ਵਾਸਤੇ ਪਰੋਸਿਆ ਜਾਊਗਾ। ਜੇ ਇਹਨਾਂ ਨੂੰ ਤੁਸੀਂ ਸੁਣਨਾ ਬੰਦ ਕਰ ਦਿਓ, ਇਹਨਾਂ ਨੂੰ ਲਾਈਕ ਕਰਨਾ ਬੰਦ ਕਰ ਦਿਓ, ਇਹਨਾਂ ਨੂੰ ਸ਼ੇਅਰ ਕਰਨਾ ਬੰਦ ਕਰ ਦਿਓ, ਤਾਂ ਮੈਂ ਗਰੰਟੀ ਕਰਦਾ ਕਿ 6 ਮਹੀਨਿਆਂ ਦੇ ਵਿੱਚ ਆਹ ਲਾਚਰ ਪਾਉਣਾ ਜਿਹੜਾ ਹੈਗਾ, ਗੰਦਾ ਸੱਭਿਆਚਾਰ ਹੈਗਾ, 6 ਮਹੀਨਿਆਂ ਦੇ ਵਿੱਚ ਬੰਦ ਹੋ ਜਾਊਗਾ। ਇਹ ਹੁਣ ਤੁਸੀਂ ਦੇਖਣਾ ਕਿ ਤੁਸੀਂ ਇਹਨੂੰ ਕਰਨਾ ਹੈ ਜਾਂ ਇਹਨੂੰ ਚੱਲਦੇ ਰਹਿਣਾ ਹੈਗਾ। ਅਤੇ ਇਹ ਗੱਲ ਬਹੁਤ ਲੰਬੀ ਚੌੜੀ ਹੈਗੀ ਹੈ, ਅਗਲਾ ਹੁਣ ਆਪਾਂ ਐਪੀਸੋਡ ਬਣਾਵਾਂਗੇ, ਕਿ ਤਾਂ ਬਲਾਤਕਾਰ ਵਾਲੀ ਮੈਂ ਵੀਡੀਓ ਬਣਾਈ ਹੈ, ਉਹਦੇ ਉੱਤੇ ਲਿਆ ਕੇ ਇੱਕ ਆ ਜਿਹੜੇ ਸੱਭਿਆਚਾਰ ਵਾਲੀ ਹੈਗੀ ਹੈ, ਅਤੇ ਇਹਦੇ 5-4 ਐਪੀਸੋਡ ਬਣਨਗੇ, ਬਣਾਵਾਂਗੇ। ਉਦੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਡੇ ਕਮੈਂਟਾਂ ਦੇ ਉੱਤੋਂ ਹੀ ਮੈਨੂੰ ਬਹੁਤ ਕੁਛ ਅੱਗੇ ਮਿਲਣਾ ਹੈਗਾ ਇਹ ਵਿਚਾਰ ਚਰਚਾ ਕਰਨ ਵਾਸਤੇ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।